एवरीवन, दिस इज मनदीप फ्रॉम वीज़ा वे स्टडी सर्विसेज। ਅੱਜ ਦੀ ਵੀਡੀਓ ਰੀਟੇਲ ਲੈਕਚਰ ਨੂੰ ਲੈ ਕੇ ਆ। ਬਹੁਤ ਸਾਰੇ ਸਟੂਡੈਂਟਸ ਦੇ ਕੁਐਸਚਨ ਹੁੰਦੇ ਆ ਕਿ ਰੀਟੇਲ ਲੈਕਚਰ ਦੇ ਵਿੱਚ ਕੰਟੈਂਟ ਕਿੰਨਾ ਹੋਣਾ ਚਾਹੀਦਾ ਆ, ਕਿੱਦਾਂ ਦੇ ਵਰਡਸ ਹੋਣੇ ਚਾਹੀਦੇ ਆ, ਕਿੱਦਾਂ ਦਾ ਫਲੋ ਹੋਣਾ ਚਾਹੀਦਾ ਤੇ ਕਿੰਨੇ ਸੈਕਿੰਡ ਲਈ ਉਹਨਾਂ ਨੇ ਐਗਜ਼ਾਮ ਦੇ ਵਿੱਚ ਉਹਨੂੰ ਬੋਲਣਾ ਹੁੰਦਾ ਆ। ਰੀਟੇਲ ਲੈਕਚਰ ਦੇ ਵਿੱਚ ਤੁਹਾਡੇ ਕੋਲੇ ਟੋਟਲ 40 ਸੈਕਿੰਡ ਦਾ ਟਾਈਮ ਹੁੰਦਾ ਤੁਹਾਡੇ ਰਿਸਪੌਂਡ ਕਰਨ ਵਾਸਤੇ, ਬਟ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਟੋਟਲ 40 ਸੈਕਿੰਡ ਹੀ ਬੋਲਣਾ ਹੈ। ਤੁਸੀਂ 20 ਸੈਕਿੰਡ ਤੱਕ ਆਪਣਾ ਡਨ ਕਰ ਸਕਦੇ ਹੋ, 25 ਸੈਕਿੰਡ, 30 ਸੈਕਿੰਡ, ਅੱਗੇ ਤੁਹਾਡੀ ਚੋਇਸ ਜਾਂ ਤੁਹਾਡੇ ਟੈਂਪਲੇਟ ਤੇ ਡਿਪੈਂਡ ਕਰਦਾ ਹੈ ਕਿ ਕਿੰਨਾ ਕੁ ਲੈਂਥੀ ਟੈਂਪਲੇਟ ਹੈਗਾ ਹੈ ਨਾ। ਤਾਂ ਰੀਟੇਲ ਲੈਕਚਰ ਦੇ ਵਿੱਚ ਫਾਈਨਲ ਐਗਜ਼ਾਮ ਦੇ ਵਿੱਚ ਕੀ ਹੁੰਦਾ ਹੈ ਕਿ ਆਡੀਓ ਜਿਹੜੀ ਹੁੰਦੀ ਹੈ ਬਹੁਤ ਸ਼ਾਰਟ ਹੁੰਦੀ ਹੈ, ਲਾਈਕ 30 to 60 ਸੈਕਿੰਡ ਦੇ ਵਿੱਚ ਦੀ ਹੁੰਦੀ ਹੈ। ਬਟ ਜਦੋਂ ਤੁਸੀਂ ਕਲਾਸ 'ਚ ਪ੍ਰਪੇਅਰ ਕਰਦੇ ਹੋ ਉਸ ਟਾਈਮ ਤੁਸੀਂ ਕੀ ਕਰਦੇ ਹੋ ਕਿ ਆਡੀਓ ਲੈਂਥੀ ਲੈਂਦੇ ਹੋ, ਲਾਈਕ 1 to 2 ਮਿੰਟ ਦੀ ਆਡੀਓ ਹੁੰਦੀ ਹੈ, ਤਾਂ ਤੁਸੀਂ ਬਹੁਤ ਵਧੀਆ ਕੰਟੈਂਟ ਲੈ ਲੈਂਦੇ ਹੋ ਨਾ। ਤੇ ਫਾਈਨਲ ਐਗਜ਼ਾਮ ਦੇ ਵਿੱਚ ਤੁਹਾਨੂੰ ਕੰਟੈਂਟ ਲੈਣ 'ਚ ਪ੍ਰੋਬਲਮ ਆਉਂਦੀ ਹੈ। ਤਾਂ ਕੰਟੈਂਟ ਕੀ ਹੈਗਾ ਆ ਮੇਨ ਰੀਟੇਲ ਲੈਕਚਰ ਦੇ ਵਿੱਚ ਲਿਸਨਿੰਗ ਦੇ ਵਿੱਚ ਸਕੋਰ ਜਾਣੇ ਆ, ਕੰਟੈਂਟ ਦੇ ਸਕੋਰ ਜਾਣੇ ਆ, ਬਟ ਕੰਟੈਂਟ ਵਰਡ ਐਕਚੁਅਲ 'ਚ ਕੀ ਹੁੰਦੇ ਆ, ਜਿਹੜੇ ਵਰਡਸ ਕੀਵਰਡਸ ਹੁੰਦੇ ਆ ਜਾਂ ਜਿਨ੍ਹਾਂ ਦਾ ਕੋਈ ਮੀਨਿੰਗ ਹੁੰਦਾ ਆ, ਜਾਂ ਜਿਹੜੇ ਨਾਊਨਸ ਹੁੰਦੇ ਆ, ਨੰਬਰਸ ਹੁੰਦੇ ਆ, ਡੇਟਸ ਹੁੰਦੀਆਂ, ਨੇਮਸ ਹੁੰਦੇ ਆ, ਉਹਨਾਂ ਨੂੰ ਕੰਟੈਂਟ ਵਰਡ ਕਿਹਾ ਜਾਂਦਾ ਆ। ਹੁਣ ਸਟੂਡੈਂਟਸ ਕੀ ਕਰਦੇ ਆ, ਕੰਟੈਂਟ ਵਰਡ ਲੈਂਦੇ ਤਾਂ ਹੈਗੇ, ਕੰਟੈਂਟ ਨੂੰ ਉਹ ਸੀਕੁਐਂਸ 'ਚ ਨਹੀਂ ਲਿਖਦੇ। ਲਾਈਕ ਤੁਸੀਂ ਕੰਟੈਂਟ ਨੂੰ ਇੱਕ ਪੈਰਾਗ੍ਰਾਫ ਬਣਾ ਕੇ ਲਿਖਣਾ ਹੁੰਦਾ, ਜੇ ਤੁਸੀਂ ਪੈਰਾਗ੍ਰਾਫ ਬਣਾ ਕੇ ਲਿਖੋਗੇ ਤੁਸੀਂ ਉਹਨੂੰ ਫਲੂਐਂਟਲੀ ਬੋਲ ਲਓਗੇ। ਸਟੂਡੈਂਟ ਕੀ ਲਾਈਨ ਵਾਈਜ਼ ਲਿਖਦੇ ਰਹਿੰਦੇ ਆ, ਵਨ ਵਰਡ ਉਸ ਤੋਂ ਬਾਅਦ ਨੈਕਸਟ ਵਰਡ, ਉਹਦੇ ਨਾਲ ਉਹਨਾਂ ਦਾ ਫਲੋ ਟੁੱਟਦਾ ਹੈਗਾ ਆ। ਤਾਂ ਤੁਸੀਂ ਰੀਟੇਲ ਲੈਕਚਰ ਦੇ ਵਿੱਚ ਕੀ ਕਰਨਾ ਹੈਗਾ, ਫਲੂਐਂਸੀ ਐਂਡ ਕੰਟੈਂਟ ਨੂੰ ਸਾਈਮਲਟੇਨੀਅਸਲੀ ਲੈ ਕੇ ਚੱਲਣਾ ਹੈ, ਤਾਂ ਕਿ ਤੁਸੀਂ ਆਪਣੀ ਸਪੀਕਿੰਗ ਦੇ ਵਿੱਚੋਂ ਤੇ ਆਪਣੀ ਲਿਸਨਿੰਗ ਦੇ ਵਿੱਚੋਂ ਵਧੀਆ ਸਕੋਰ ਕਰ ਲਓ, ਹਨਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂਗੀ ਕਿ ਐਗਜ਼ਾਮ ਦੇ ਵਿੱਚ ਕਿੱਦਾਂ ਦਾ ਕੰਟੈਂਟ ਲਾਓਗੇ ਤੁਸੀਂ ਤੇ ਕਿੱਦਾਂ ਦਾ ਤੁਹਾਡਾ ਫਲੋ ਹੋਊਗਾ, ਤਾਂ ਕਿ ਤੁਸੀਂ ਰੀਟੇਲ ਲੈਕਚਰ ਦੇ ਵਿੱਚ ਫੁੱਲ ਸਕੋਰ ਕਰ ਲਓ ਲਿਸਨਿੰਗ ਐਂਡ ਸਪੀਕਿੰਗ ਦੇ ਵਿੱਚ, ਹਨਾ। In today's lecture, I'm going to talk about changes in air pollution since the middle of the last century and what has created these changes. So, by the 1950s, air pollution was very visible with frequent thick black fogs known as smogs in many large cities around the world. The main source of this pollution was from factories, and it caused severe health problems. For example, a particularly severe smog in London in 1952 caused over 4,000 deaths. Obviously, something had to be done. And in 1956, a Clean Air Act was introduced in Britain. This addressed the pollution from factories, and the smog soon disappeared. However, as you know, these days air pollution is still a big issue. The main difference between now and the 1950s is that you can't see it. It's invisible. Also, the main source of pollution now is from cars and lorries. And although these don't produce visible signs, this air pollution is still a significant risk to health. And one of the key factors in the rise of this type of pollution is that we have all become much more vehicle dependent. There are far more cars and lorries, trains and planes than in the 1950s. And this is now the main source of air pollution around the world. ਓਕੇ, ਐਂਡ ਇਸ ਤਰ੍ਹਾਂ ਅਸੀਂ ਆਪਣਾ ਕੰਟੈਂਟ ਲੈਣਾ ਹੁੰਦਾ। ਇਹਦੇ ਵਿੱਚੋਂ ਮੈਂ ਕੁਝ ਵਰਡਸ ਹਾਈਲਾਈਟ ਕਰ ਦਿੰਦੀ ਹਾਂ ਜਿਹੜੇ ਮੇਨ ਕੰਟੈਂਟ ਵਰਡ ਹੈਗੇ, ਜਿਹੜੇ ਤੁਹਾਡੇ ਲਿਸਨਿੰਗ ਦੇ ਵਿੱਚ ਬਹੁਤ ਵਧੀਆ ਸਕੋਰ ਦਿਵਾਉਣਗੇ। ਓਕੇ, ਇਹ ਵਰਡਸ ਹੁੰਦੇ ਜਿਹੜੇ ਮੇਨ ਕੰਟੈਂਟ ਵਰਡ ਹੈਗੇ, ਜਿਨ੍ਹਾਂ ਬਿਨਾਂ ਬਿਲਕੁਲ ਵੀ ਨਹੀਂ ਚੱਲਣਾ। ਜੇ ਤੁਹਾਡੇ ਕੋਲ ਇਹ ਵਰਡਸ ਹੈਗੇ ਆ ਫਿਰ ਤੁਸੀਂ ਲਿਸਨਿੰਗ ਦੇ ਵਿੱਚੋਂ 90 ਆਊਟ ਆਫ 90 ਲੈ ਸਕਦੇ ਹੋ। ਹੁਣ ਤੁਹਾਡਾ ਫਲੋ ਕਿੱਦਾਂ ਦਾ ਹੋਣਾ ਚਾਹੀਦਾ, ਜਦੋਂ ਤੁਹਾਡਾ ਰੀਟੇਲ ਲੈਕਚਰ ਡਨ ਹੋਇਆ ਤੁਹਾਡੇ ਕੋਲ 10 ਸੈਕਿੰਡ ਦਾ ਟਾਈਮ ਹੁੰਦਾ, ਉਹ 10 ਸੈਕਿੰਡ ਦਾ ਟਾਈਮ ਬਿਲਕੁਲ ਵੀ ਲੈ ਕੇ ਨਾ ਚੱਲੋ। ਜਦੋਂ ਤੁਸੀਂ ਇੱਥੇ ਤੁਸੀਂ ਰੀਟੇਲ ਲੈਕਚਰ ਕਰ ਰਹੇ ਹੋ ਜਾਂ ਉਹਦੀ ਪ੍ਰੈਕਟਿਸ ਕਰਦੇ ਹੋ, ਤੁਸੀਂ ਜਦੋਂ ਹੀ ਲੈਕਚਰ ਲਿਖਦੇ ਹੋ ਜੋ ਵੀ ਕੰਟੈਂਟ ਹੈਗਾ ਇਮੀਡੀਏਟਲੀ ਤੁਸੀਂ ਬੋਲਣਾ ਸਟਾਰਟ ਕਰ ਦਿਆ ਕਰੋ, ਕਿਉਂਕਿ ਐਗਜ਼ਾਮ ਦੇ ਵਿੱਚ ਵੀ ਐਵੇਂ ਹੁੰਦਾ ਕਿ ਲਾਸਟ ਲਾਈਨ ਸਪੀਕਰ ਹਲੇ ਬੋਲ ਰਿਹਾ ਹੁੰਦਾ, ਅਸੀਂ ਲਿਖ ਰਹੇ ਹੁੰਦੇ ਹਾਂ, ਉਸ ਟਾਈਮ ਆਪਣੇ ਕੋਲੇ 5 to 7 ਸੈਕਿੰਡ ਅਸੀਂ ਆਪਣੇ ਵੇਸਟ ਕਰ ਚੁੱਕੇ ਹੁੰਦੇ ਹਾਂ। ਤਾਂ ਉਸ ਤੋਂ ਬਾਅਦ ਜਦੋਂ ਅਸੀਂ ਦੇਖਦੇ ਹਾਂ ਇਮੀਡੀਏਟਲੀ ਬਾਰ ਸਟਾਰਟ ਹੋ ਜਾਂਦਾ, ਸਾਨੂੰ ਬੋਲਣਾ ਪੈਂਦਾ ਹੈ ਨਾ। ਤਾਂ ਤੁਹਾਡੀ ਪ੍ਰੈਕਟਿਸ ਹੀ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਤੁਸੀਂ ਇਮੀਡੀਏਟਲੀ ਬੋਲਣਾ ਸਟਾਰਟ ਕਰ ਦੇਣਾ। ਹੁਣ ਆਪਾਂ ਆਪਣਾ ਫਲੋ ਕਿੱਦਾਂ ਦਾ ਹੋਣਾ ਚਾਹੀਦਾ ਆਪਾਂ ਉਹਦੇ ਤੇ ਗੱਲ ਕਰਦੇ ਹਾਂ, ਹਨਾ। The lecture was about changes in air pollution and also about since last century by 1950s thick black fog in a large cities around the world, and also about in London 1950 to 400 deaths, 1956 Clean Air Act,
and also about factory smoke disposal, big issue cars and lorries, and also about a risk to health and vehicle dependent planes and trains. Overall the lecture was very informative. Okay, ਤਾਂ ਇਸ ਤਰੀਕੇ ਨਾਲ ਤੁਸੀਂ ਆਪਣੇ ਰੀਟੇਲ ਲੈਕਚਰ ਦਾ ਫਲੋ ਮੇਨਟੇਨ ਕਰਨਾ ਹੈਗਾ। ਤੁਸੀਂ ਇੱਕ ਪੈਰਾਗ੍ਰਾਫ ਬਣਾ ਕੇ ਲਿਖੋਗੇ, ਉਹਦੇ ਨਾਲ ਤੁਹਾਡਾ ਫਲੋ ਮੇਨਟੇਨ ਰਹੇਗਾ, ਜਾਂ ਤੁਸੀਂ ਲਾਈਨਸ ਲਿਖਿਆ ਕਰੋ। ਚਾਹੇ ਤੁਸੀਂ ਕੰਟੈਂਟ ਇਧਰੋਂ ਉਧਰੋਂ ਲੈਂਦੇ ਹੋ, ਕੋਈ ਚੱਕਰ ਨਹੀਂ ਹੈਗਾ। ਕੰਟੈਂਟ ਦੇ 3 to 4 ਵਰਡਸ ਘੱਟ ਤੋਂ ਘੱਟ ਹੋਣ ਜਿਹੜੇ ਤੁਹਾਡੇ ਇੱਕ ਲਾਈਨ ਦੇ ਵਿੱਚ ਹੋਣ, ਉਹਦੇ ਨਾਲ ਤੁਹਾਡਾ ਫਲੋ ਮੇਨਟੇਨ ਰਹੂਗਾ। ਤੁਸੀਂ ਇੱਕ ਇੱਕ ਵਰਡ ਕਰਕੇ ਲਿਖਦੇ ਹੋ, ਲਿਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ, ਇੱਕ ਇੱਕ ਵਰਡ ਵੀ ਲਿਖ ਸਕਦੇ ਹੋ, ਬਟ ਵਰਡਸ ਨੂੰ ਲਾਈਨ ਦੇ ਵਿੱਚ ਲਿਖਿਆ ਕਰੋ ਤਾਂ ਕਿ ਤੁਸੀਂ ਫਲੂਐਂਸੀ ਤੇ ਕੰਟੈਂਟ ਨੂੰ ਸਾਈਮਲਟੇਨੀਅਸਲੀ ਲੈ ਕੇ ਚੱਲ ਸਕੋ ਐਂਡ ਤੁਸੀਂ ਆਪਣੇ ਪੀਟੀ ਦੇ ਐਗਜ਼ਾਮ ਦੇ ਵਿੱਚੋਂ ਵਧੀਆ ਸਕੋਰ ਅਚੀਵ ਕਰ ਸਕੋ, ਹਨਾ। ਜੇ ਤੁਹਾਨੂੰ ਕੋਈ ਵੀ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਪੀਟੀ ਦੇ ਐਗਜ਼ਾਮ ਨਾਲ ਰਿਲੇਟਡ, ਤੁਸੀਂ ਵੀਜ਼ਾ ਵੇਵਸ ਨੂੰ ਕੰਟੈਕਟ ਕਰ ਸਕਦੇ ਹੋ। ਥੈਂਕ ਯੂ।